ਅਕਾਲ ਜੀ। ਅਸੀਂ ਬਰਾੜ ਡੈਰੀ ਫਾਰਮ ਤੇ ਰਾਜਪੁਰੇ ਤੇ ਆਪਾਂ ਦੂਜੀ ਗੱਲ ਹੂਪ ਟ੍ਰਿਮ ਕਰੀ ਆ। ਜਿਹੜੇ ਕੇਸ ਕਰੇ ਆਪਾਂ ਕ੍ਰਿਟੀਕਲ ਕਰੇ ਆ। ਨਾਰਮਲ ਟ੍ਰਿਮਿੰਗ ਆਪਾਂ ਅੱਗੇ ਕਰਾਂਗੇ। ਹੁਣ ਸੈਂਡ ਪੈ ਰਿਹਾ ਵੀਰ ਉਹਨਾਂ ਕਹਿੰਦਾ ਵੀ ਆਪਾਂ ਜਿਹੜੇ ਕ੍ਰਿਟੀਕਲ ਕੇਸ ਨੇ ਆਪਾਂ ਉਹ ਯੂਜ਼ ਕਰਿਆ। ਜਿਹੜੇ ਲੇਨ ਦੇ ਵਿੱਚ ਰੰਗ ਮਾਰਨੀ ਕਰੀ ਗਈ ਉਹ ਆਪਣੇ ਪ੍ਰੋਪਰ ਸਾਰੀਆਂ ਹੋਈ ਗਈਆਂ ਨੇ। ਆਪਾਂ ਦੂਜੀ ਗੱਲ ਹੂਪ ਟ੍ਰਿਮ ਕਰੀ ਆ ਰਾਜਪੁਰਾ ਨੀਅਰ ਪਟਿਆਲਾ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।